हाय गाइस, की हाल चाल है? तो असं अही चले हैं सवा लैन, ठीक है। सवा लैन चले हैं, कितने चले हैं? जीरे कोल। सवा वेख लो, सवा वो कहते नहीं सिर तेरे पै जाए सिर च सवा, उ सवा लैन चले हैं। तो हूँ पल्ली क्ढनी मोटर से आए हुए हैं, डैडी का फोन भी आई जाता जल्दी जल्दी, मैं तुम्हें पूरी दसदा की कर जाना। वो नहीं हूँ झोना बीजन लगे हैं, झोना झोने की जी पनीरी है ना, पनीरी के थले जी सवा पाई थी उ लैन चले, एक ट्राली भरनी है पूरे, अच कवले बना गए तो सिर च सवा भी पावे। ओके, मिलते हैं उत्थे जाके, ठीक है। तो हुणे हुणे सानू फोन आया डैडी का, डैडी कहिंदे कि ना कि मतलब दूर बहुत आ, साडी वारी आ गई आ, उन्होंने ट्राली अंदर वड़ गई डैडी हुणी, प्लान कैंसल, प्लान कैंसल, हुण घरे जाके सोने आ, सोने नहीं तुहाडे लई वीडियो बनाउणे वधिया आ जी, ठीक है। मैं तो मम्मी की चुन्नी लैके भी आ गया, मैं कहा सिर ते पंडा ही ना चक्कणियां पैण, तुहानू पता ना किन्नियां भारियां भारियां पंडा हुंदियां, ठीक है। हुण चलदे आ, चक्कदे रहे आ। हां, जोर लाउंदा पिया बेचारा बाहर निकलण नूं, जे ना मशीन चलाई हुंदी थल्ले। मैं दविंदर को चल, आ जा आ जा, निकल आ। पुराने दिन फिर वापस आ गए, देखो मीह बिच किसी ने अग ला दी, देखती पई आ, समझ नहीं आती लोगों का की करते पे। ते पुराने दिन मैनूं लगदा वापस आ गया, ओहो मोबाइल ते की पै गया, पुराने दिन इदा वापस होने आ, मजे करा करा फिर जिदा पहला कबल मारते होंगे ना, कोशिश करा पूरे कबल मारन की, कोई गल नहीं। मी अपना ओहो फिर यार कनी पै गई, मी च नच गए बीबी, मी च नच गए बीबी, नचना पैना वा। हुण असीं गल्लां करन लगे आपदे स्कूल बारे, ठीक है। मैं एन सच बोलूंगा, पहले वो कसम खाओ, मैं कसम खाता हूँ, मैं सच बोलूंगा, सच के सबाब कुछ नहीं बोलूंगा, ठीक है। जो भी कुछ बोलूंगा स्कूल दे, स्कूल दियां गल्लां। हां, पहली गल शुरू कर दे, है ना, पहली गल चल जिस कारण एवं यार झूठ नहीं बोलना, जो सच आ सच ही रहन दे। चलो जी, एक बार पता पहला सवाल की सब तो यह छित्र किनू पैंदे हुंदे, तिना चो जरा कर दे। एक मिनट, डैडी दा फोन आ गया, हुण दूजे नंबर ते स्कूल कौन नहीं जांदा हुंदा, हाथ खड़ा करो, पहला नंबर ते कौन कौन आउंदा हुंदा, भाई गलत गल आ, जे बोलना नहीं है, मैं दसदी पई ना, मैं दसदी आ, वेखो राम इहने की करना, कौन नहीं वर की आ राम इहने करना की करना रे जी, देखना डैडी और डैडी कहना मैं ना आवी, इहने कहना सिर मारना कंडा चा, उधर वे गुस्सा चढ़िया, एक मिनट चल दोबारा जस कर, इधर आ जा, वैन च बैठी गई, वैन च बैठी है ना, मैडम मतलब कि यह ना अंकल मतलब किसी कुड़ी ने कहा, होर ने बुरा मंदा चंगा कहता, तो नाम यह पता नहीं किधरों लग गया, तो जवाब डिटेल दस जोड़ा है ना सार साडा, वह है बहुत मतलब कुटता बहुत ज्यादा है बच्चों, उद्दे तो सारे डरते, बच्चे बड़े ज्यादा डरते, तो उन्हें वैन चाहे पूछे भी कि कुड़ी ने कहा, बच्चों ने हल मूह करता, हाथ उंगल एरकी करती, मतलब ये गलती नहीं, ये चुप करके गई चली, अगो इन्हें नाम नहीं की, मैं नहीं फिर को गई, क्या होते चुप आज मैं हाँ खड़ा, मैं सारा जमें है, तो मैं क्या अच्छा तू क्या क्यों, कहने नहीं सर जी मैं नहीं, एक छट्टी गुतली घुमाती
ਇੱਧਰ ਐਵੇਂ ਹੋਇਆ ਸੀ, ਗੁਰਨੀ ਘੁੰਮ ਗਈ ਪਰਲੇ ਪਾਸੇ ਲੱਗ ਗਈ ਅਤੇ ਇੱਥੇ ਗੱਲ ਅਤੇ ਥੱਪੜ ਛੱਪ ਗਿਆ ਅਤੇ ਬਾਅਦ 'ਚ ਨਾ ਹੈਗੀ ਸੀ ਇੱਕ ਕੁੜੀ ਹੋਰ ਜਿਵੇਂ ਇਹਦੀ ਸਹੇਲੀ ਲਾ ਲਓ, ਅਤੇ ਉਹਨੇ ਉਹਦੇ ਕੋਲ ਪਿੰਨੀਆਂ ਸੀ ਅਲਸੀ ਵਾਲੀਆਂ, ਉਹਨੇ ਇਹਨੂੰ ਦਿੱਤੀ, ਕਹਿੰਦੀ ਹੁਣ ਚੁੱਪ ਕਰ ਜਾ ਅਲਸੀ ਵਾਲੀ ਪਿੰਨੀ ਖਾ ਲਾ, ਫਿਰ ਵਿਚਾਰੀ ਚੁੱਪ ਹੋਈ। ਅਗਲੀ ਗੱਲ ਇਹ ਇੱਕ ਵਾਰੀ ਲਾਪਰੀ ਆਪ ਹੀ ਦੱਸ ਦੇ ਬਈ, ਆਪ ਹੀ ਦੱਸ ਦੇ ਨੰਬਰ ਤੇ ਆਇਆ, ਤੀਜੇ ਤੇ ਆਂਗ ਨਹੀਂ ਚੁੱਕਦਾ। ਸਕੂਲ ਤੋਂ ਕਹਿੰਦਾ ਹੁੰਦਾ ਸੀ ਮੇਰਾ ਢਿੱਡ ਦੁੱਖਦਾ ਮੈਂ ਨਹੀਂ ਜਾਣਾ। ਆਹੋ ਤੇ ਵੀ ਦੱਸ ਨਾ, ਨਾਮ ਵੀ ਕਿੰਨੇ ਲਏ ਇਹਨਾਂ ਨੇ, ਕੋਈ ਵੀ ਨਹੀਂ ਲਿਆ ਇਹਨਾਂ ਨੇ, ਕੋਈ ਵੀ ਨਾਮ ਲਿਆ। ਮੇਰੀ ਗੱਲ ਇਹ ਆ ਬਈ, ਤੂੰ ਲਾਈਆਂ ਰੋਜ਼ ਬਹਾਨਾ ਬਣਾਉਂਦਾ ਹੁੰਦਾ। ਆਹੋ ਤੇ ਇਹਨਾਂ ਨੇ ਕੋਈ ਵੀ ਨਹੀਂ ਨਾਮ ਲਿਆਂਦਾ, ਇਹ ਵੀ ਤੇ ਉਹ ਗੱਲ ਇਹ ਜਾਣ ਕੇ ਨਹੀਂ ਦੱਸਦੀ ਮੰਮੀ, ਵੈਸੇ ਵੀ ਤੁਹਾਨੂੰ ਨਾਮ ਮਖਾਉਂ ਆਉਂਦੇ ਨਾਲੇ ਸੇ ਮਤਰਿਆ ਵਾ ਥੱਲੇ ਰਹੂ ਤੁਹਾਡੀ, ਮੈਂ ਇਹਨਾਂ ਦੀ ਕਾਰ ਥੱਲੇ ਰਹਿਣੀ। ਮੰਮੀ ਨੇ ਕਲੀਅਰ ਨੀ ਕੀਤਾ ਕਿਹਨੂੰ ਕਿੰਨੇ ਨਾਮ ਮਿਲੇ। ਹੋ ਗਿਆ ਸ਼ੁਰੂ, ਉਹਨੇ ਰਜੀਨ ਦੇਣਾ, ਇਹਨੂੰ ਗੁੱਸਾ ਚੜ ਗਿਆ ਰੱਜੀ। ਅਤੇ ਚਲੋ ਇਹਨਾਂ ਦੀਆਂ ਹੀ ਗੱਲਾਂ ਸਕੂਲ ਦੀਆਂ, ਸਕੂਲ ਲਾਈਫ ਤਾਂ ਸਭ ਦੀ ਇੱਦਾਂ ਦੀ ਹੁੰਦੀ ਆ। ਕਿਉਂ ਮੈਂ ਤੁਹਾਨੂੰ ਆਪ ਹੀ ਦੱਸਦਾ, ਇਹ ਤਾਂ ਦੋਨੋਂ ਛੱਡ ਪਏ ਆਪਸ 'ਚ, ਜੰਗ ਲੱਗ ਗਈ। ਅਸੀਂ ਸਕੂਲ ਪੜ੍ਹਦੇ ਹੁੰਦੇ ਸੀਗੇ ਜਦੋਂ, ਅਤੇ ਨਾ ਮੈਂ ਅਤੇ ਮੇਰਾ ਭਰਾ ਜਸਕਰਨ, ਠੀਕ ਹੈ, ਅਸੀਂ ਦੋਨੋਂ ਭਰਾ ਸਕੇ ਭਰਾ, ਠੀਕ ਹੈ, ਇੱਕ ਹੈਗੇ ਗਵਾਂਢੀ ਸਾਡੇ, ਉਹ ਵੀ ਦੋ ਸਕੇ ਭਰਾ, ਠੀਕ ਹੈ, ਦੋ ਦੋ ਸਕੇ ਭਰਾ ਹੋ ਗਏ, ਠੀਕ ਹੈ, ਇੱਕੋ ਸਕੂਲ 'ਚ, ਇੱਕੋ ਸਕੂਲ। ਅਤੇ ਸੁੱਖ ਨਾਲ ਮੇਰਾ ਵੀ ਨਾਂ ਲਵਪ੍ਰੀਤ, ਉਹ ਜਿਹੜਾ ਮੁੰਡਾ ਉਹਨਾਂ ਦਾ ਨਾਂ ਲਵਪ੍ਰੀਤ, ਠੀਕ ਹੈ, ਮੇਰਾ ਵੀ ਨਾਂ ਲਵਪ੍ਰੀਤ, ਉਹਨਾਂ ਦੇ ਮੁੰਡੇ ਦਾ ਨਾਂ ਲਵਪ੍ਰੀਤ। ਚੁੱਪ ਕਰੋ, ਠੀਕ ਹੈ, ਉਦਾਂ ਗੱਲ ਨਾ ਆਵੇ ਯਾਰ, ਚੁੱਪ ਕਰੋ ਯਾਰ, ਲੜਾਈ ਵਿੱਚੇ ਕਰੀ ਜਾਂਦੇ। ਤੇ ਗੋ ਮੰਮੀ ਯਾਰ ਆ ਕੀ ਯਾਰ ਵਿੱਚ ਐਵੇਂ ਬੋਲੀ ਯਾਰ, ਇੰਨਾ ਕਾਹਦਾ ਬੱਚਾ, ਠੀਕ ਹੈ। ਤੇ ਤੂੜੀ ਪਾਤੀ ਹੁਣ ਮੈਨੂੰ ਆਪ ਲੋ, ਕਿਸੇ ਨੰਬਰ ਤੇ ਨਹੀਂ ਆਈ, ਐਂਡ ਵਾਲੇ ਤੇ ਆਉਂਦੀ ਹੁੰਦੀ, ਐਂਡ ਵਾਲੇ ਡੈਕਸ ਤੇ ਬਹਿੰਦੀ, ਐਂਡ ਵਾਲੇ ਡੈਕਸ ਤੇ ਡਰਦੀ ਹੁੰਦੀ, ਰੋਟੀ ਕਿਸੇ ਤੋਂ ਮੰਗਦੀ, ਰੋਟੀ ਕਿਸੇ ਤੋਂ ਮੰਗ ਕੇ ਖਾਂਦੀ। ਸਰ ਕਹਿੰਦਾ ਬਈ ਤੇਰਾ ਕੋਰਾ ਬੋਲ ਰਿਹਾ ਹੈ, ਸਰ ਇਹ ਵੀ ਕਹਿੰਦਾ ਹੈਗਾ ਵੀ ਪੇਟ ਕਿੱਦਾਂ ਮੂੰਹ ਤੇ ਮਾਰਨੀ। ਮੰਮੀ ਨਹੀਂ ਇਹ ਗੁਰਸੇ ਕਵੱਟਾ ਨਹੀਂ ਖਾ ਰਿਹਾ ਸਰ ਦੇ ਵਿਚਾਰੇ ਦੇ, ਆਪ ਦੇ ਲੋ ਜੋ ਮਰਜ਼ੀ ਲਾਵੇ, ਬੜੀ ਇੰਟਰਸਟਿੰਗ ਗੱਲ ਆ, ਠੀਕ ਹੈ, ਹੁਣ ਮੇਰੀ ਗੱਲ ਸੁਣੋ। ਤੇ ਇੰਗਲਿਸ਼ ਦਾ ਕੰਪੀਟੀਸ਼ਨ ਕਰਵਾ ਦਿੰਦੇ ਆ, ਚਲੋ ਬਈ ਇੰਗਲਿਸ਼ ਦਾ ਕੰਪੀਟੀਸ਼ਨ ਕਰੋ, ਚਲੋ ਇੰਗਲਿਸ਼ ਚ ਹੋ ਜਾ ਸ਼ੁਰੂ, ਬੋਰ ਨਾ ਕਰ, ਨਾ ਨਾ ਉਹਨੂੰ ਇੰਗਲਿਸ਼ ਨਹੀਂ ਆਉਂਦੀ, ਆਪ ਨੂੰ ਬਹੁਤ ਆਉਂਦੀ, ਅੰਗਰੇਜ਼ ਰਹਿੰਦੀ ਨਾ ਕਿਤੇ, ਉਹ ਤਾਂ ਚੁੱਪ ਕਰਕੇ ਬੈਠੀ। ਚੱਲ ਰੱਜੀ ਬੋਲ, ਬੋਲ ਤੂੰ ਬੋਲ ਮੇਰੇ। ਵਾਟਸ ਅਪ ਮੈਨ, ਹ
ਹੱਸ ਕੇ ਵੇ ਤੂੰ ਪਿੱਛੇ ਬੋਲੂ ਨਾ ਹੁਣ ਵੇ ਕੀ ਕਰਦੀ ਫਿਰਦੀ ਹੈਂ ਵਾਟਸਐਪ ਆ ਤੂੰ ਬੋਲਦੀ ਨਾ ਅੱਗੋ ਪਿੱਛੇ ਬੋਲ ਵਾਟਸਐਪ ਮੈਂ ਛਿੱਤਰ ਇੱਕ ਮਾਰਿਆ ਦੂਜੇ ਬੰਦੇ ਨਾਲ ਆ ਗਿਆ ਹਾਈ ਫਾਈ ਵਾਟਸਐਪ ਕੀ ਵਾਟਸਐਪ ਇਹ ਕੰਮ ਕਰੀ ਉਹਦਾ ਅੱਗੋ ਕੋ ਹੁੰਦਾ ਨਹੀਂ ਨਹੀਂ ਮੈਂ ਤੈਨੂੰ ਕਿਹਾ ਮੈਨੂੰ ਵਾਟਸਐਪ ਭਰ ਦੇ ਵਾਟਸਐਪ ਤੇ ਭਰਿਆ ਹੀ ਹੋਇਆ ਤੇਰੇ ਜਾਣ ਕੇ ਨਾ ਕਰ ਵਾਟਸਐਪ ਵਾਟਸਐਪ ਮੈਨ ਭਰਦੀ ਕੀ ਡੂਡ ਵੇਖਿਆ ਇੱਕ ਲਾਈਨ ਵੀ ਇੰਗਲਿਸ਼ ਨਹੀਂ ਬੋਲੀ ਜਿਹਨੇ ਸਰ ਤੇ ਵੱਟਾ ਮਾਰਤਾ ਉਹਨੂੰ ਕੀ ਆਉਣਾ ਆਹ ਦਿਲ ਨੂੰ ਵੱਟਾ ਮਾਰਤਾ ਆਹ ਦਿਲ ਨੂੰ ਜੋ ਮਰਜ਼ੀ ਕਹੀ ਜਾਂਦੀ ਮੂੰਹ ਚ ਆਉਂਦਾ ਬਾਕੀ ਜਾਂਦੀ ਕਿਉਂਕਿ ਇਹਦੀ ਮੈਂ ਅੱਗੇ ਬੇਇੱਜ਼ਤੀ ਨਹੀਂ ਕੀਤੀ ਤਾਂ ਕਰਕੇ ਜੋ ਮੂੰਹ ਚ ਆਉਂਦਾ ਕੱਢ ਦਿੰਦੀ ਪਹਿਲਾਂ ਇਹ ਦੱਸ ਵੀ ਤੂੰ ਕਹਿੰਦਾ ਨਹੀਂ ਨਾ ਮੇਰਾ ਸਿਰ ਇਦਾਂ ਪਾੜ ਪਵਾਈ ਦੇ ਗਾਇਸ ਇਹ ਕਹਿੰਦਾ ਨਾ ਮੇਰੇ ਢਿੱਡ ਚ ਸਿਰ ਦੁਖਦਾ ਤਾਂ ਤੂੰ ਉਹ ਨਹੀਂ ਵਰਤੀ ਸਕੂਲੇ ਕਿੰਨੇ ਦਿਨ ਵੜੀ ਨਹੀਂ ਸਾਰੇ ਟੈਨਸ਼ਨ ਪਈ ਹੋਣੀ ਵੀ ਹਾਇਆ ਇਹ ਕਿੱਦਾਂ ਦਾ ਇਹ ਅੱਖ ਕੇ ਪਤਾ ਕੀ ਕਹਿੰਦੀ ਹੁੰਦੀ ਮੈਂ ਬੜੀ ਹੁਸ਼ਿਆਰ ਆ ਮੈਨੂੰ ਨਾ ਐਸਐਸਟੀ ਵਾਲੀ ਮੈਡਮ ਨਹੀਂ ਇੰਨੀ ਕੁੱਟਦੀ ਆ ਆਪਦੀ ਤਾਰੀਫ ਕਰੇ ਆਣ ਕੇ ਆਪ ਹੀ ਉਹਨਾ 35 ਨੰਬਰ ਤੇ ਤੂੰ ਕਹਿੰਦੀ ਕੁੱਟਦੀ ਵੀ ਨਹੀਂ ਉਹ ਤੇ ਵੈਸੇ ਨਹੀਂ ਕੁੱਟਦੀ ਹੁਣੀ ਤੈਨੂੰ ਬਾਕੀ ਅੰਡ ਤੇ ਕਿਉਂ ਪਈ 100 ਬੱਚੇ 33 ਵਾਲਾ ਪਾਸ ਹੁੰਦਾ 35 ਤੇ ਪਾਸ ਹੀ ਆ 35 ਤੇ ਪਾਸ 35 ਨੰਬਰ ਤੇ 35 ਦਾ ਬੱਚਾ ਨਾ 35 ਨੰਬਰ ਤੇ ਚਲੋ ਗਾਇਸ ਇਹਨਾਂ ਦੀ ਧੋਗੀ ਲੜਾਈ ਖਤਮ ਇੱਦਾਂ ਪਾੜ ਪਵਾਈਦੇ ਆ ਠੀਕ ਹੈ ਇਹ ਹੁੰਦਾ ਸਾਰਾ ਗੇਮ ਮਾਇੰਡ ਦਾ ਕਿਉਂਕਿ ਆਪਦੇ ਦਿਮਾਗ 'ਤੇ ਉਹ ਨਹੀਂ ਹੈਗਾ ਇਹਨਾਂ ਨੂੰ ਮਤਲਬ ਉਹ ਆਪਦਾ ਜਿਹੜਾ ਸੰਤੁਲਨ ਉਹ ਖੋ ਬੈਠੇ ਦੋਨੋਂ ਬੰਦੇ ਕਿਉਂ ਖੋ ਬੈਠੇ ਤੇਰਾ ਸੰਤੁਲਨ ਕਰਵਾਈ ਖਵਾਈ ਇਹਦਾ ਵੀ ਖਵਾਈ ਸੰਤੁਲਨ ਓਏ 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 ਬੜੀ ਗੰਦੀ ਲੱਗਦੀ ਉਹ ਭੈੜੀ ਲੱਗਦੀ ਜੇ ਕਿਰਲੀਆਂ ਬਹੁਤ ਇਹਨੂੰ ਗੰਦੀਆਂ ਲੱਗਦੀਆਂ ਉਹ ਲੜੀਏ ਦੇ ਮੈਂ ਤੇ ਇਹਨਾਂ ਨੂੰ ਕੱਚੀਆਂ ਨੂੰ ਖਾ ਦੂੰ ਤੇ ਗਾਇਸ ਉਹ ਵਾਲੀ ਗੱਲ ਵਿੱਚੇ ਰਹਿ ਗਈ ਸੀ ਹਾਂ ਮੈਂ ਹੁਣ ਸ਼ੁਰੂ ਤੋਂ ਦੱਸਦਾ ਇੱਦਾਂ ਗਾਇਸ ਅਸੀਂ ਦੋ ਭਰਾ ਸੀਗੇ ਮੈਂ ਜਿਸ ਕਰਨ ਠੀਕ ਹੈ ਅਸੀਂ ਬਾਂਟੇ ਬਹੁਤ ਖੇਡੀ ਦੇ ਸੀ ਐਮ ਝੂਠ ਨਹੀਂ ਕਹਾਂ ਬਾਂਟੇ ਨਹੀਂ ਹੁੰਦੇ ਕੰਚੇ ਉਹ ਬਹੁਤ ਖੇਡੀ ਦੇ ਸੀ ਐਂ ਚੋਟ ਲਾ ਕੇ ਅਤੇ ਉਹਦਾ ਦੋ ਭਰਾ ਉੱਧਰ ਸੀ ਜੋਬਨ ਅਤੇ ਲਵਪ੍ਰੀਤ ਉਹਨਾਂ ਦੇ ਵੀ ਨਾਂ ਸੁੱਖ ਨਾਲ ਲਵਪ੍ਰੀਤ ਮੇਰਾ ਵੀ ਨਾਂ ਲਵਪ੍ਰੀਤ ਗੁਆਂਢੀ ਆ ਨਾ ਸਾਡੇ ਅਤੇ ਨਾਮ ਲਵਪ੍ਰੀਤ ਲਵਪ੍ਰੀਤ ਠੀਕ ਹੈ ਇੱਕੋ ਹੀ ਸਕੂਲੇ ਪੜ੍ਹਦੇ ਸੀ ਇੱਕੋ ਹੀ ਕਲਾਸ ਸੀਗੀ ਇਹਦੀ ਕਲਾਸ ਮੋਹਰੇ ਸੀਗੀ ਅਤੇ ਜਿਹੜਾ ਉਹਦਾ ਭਰਾ ਜੋਬਨ ਉਹਦੀ ਵੀ ਕਲਾਸ ਜਿਸ ਕਰਨ ਤਾਂ ਜੋਬਨ ਦੀ ਕਲਾਸ ਮੋਹਰੇ ਜਿਹੜਾ ਲਵਪ੍ਰੀਤ ਲਵਪ੍ਰੀਤ ਉਹ ਇੱਕੋ ਕਲਾਸ 'ਚ ਹੀ ਛੇਵੀਂ 'ਚ ਠੀਕ ਆ ਅਤੇ ਉਹਨਾਂ ਦੇ ਡੈਡੀ ਨੇ ਕਿਤੇ ਜਾ ਕੇ ਸ਼ਿਕਾਇਤ ਲਾ ਤੀ ਬੱਚੇ ਸਾਡੇ ਬਾਂਟੇ ਬਹੁਤ ਖੇਡਦੇ ਆ ਕਿ ਲਵਪ੍ਰੀਤ ਅਤੇ ਜੋਬਨ ਅਤੇ ਇਹਨਾਂ ਦੀ ਮਤਲਬ ਖਿਚਾਈ ਕਰੋ ਕੁੱਟੋ ਇਹਨਾਂ ਨੂੰ ਪ੍ਰਿੰਸੀਪਲ ਸਰ ਕੋਈ ਸ਼ਿਕਾਇਤ ਲਾ ਕੇ ਆਪ ਚਲ ਗਏ ਅਤੇ ਸੁੱਖ ਨਾਲ ਅੰਕਲ ਆਇਆ ਤੁਰ ਕੇ ਕਲਾਸ 'ਚ ਕਹਿੰਦਾ ਲਵਪ੍ਰੀਤ ਕੌਣ ਆ ਕਹਿੰਦਾ ਲਵਪ੍ਰੀਤ ਕੌਣ ਆ ਪਿੰਡ ਦਾ ਨਾਮ ਦੱਸਿਆ ਖੜਾ ਹੋ ਜੇ ਮੈਂ ਕਿਹਾ ਇਹ ਤਾਂ ਮੇਰਾ ਪਿੰਡ ਆ ਲਵਪ੍ਰੀਤ ਮੈਂ ਕਿਹਾ ਮੈਨੂੰ ਡੈਡੀ ਆਏ ਘਰੋਂ ਲਿਖੜੇ ਲੈਣ ਆਏ ਆ ਕਿ ਜਲਦੀ ਜਾਵਾਂਗੇ ਘਰੇ ਕਿ ਡੈਡੀ ਹੁਣੀ ਸ਼ਹਿਰੋਂ ਆਏ ਆ ਛੱਤ ਆਉਂਦੀ ਵਾਰੀ ਮੈਨੂੰ ਨਾਲ ਹੀ ਲੈ ਜਾਣ ਨਾਲ ਮੈਂ ਖੁਸ਼ੀ ਖੁਸ਼ੀ ਨਾਲ ਮੈਂ ਕਿਹਾ ਮੈਂ ਆ ਜੀ ਕਹਿੰਦੇ ਅੱਛਾ ਤੂੰ ਆ ਐਂ ਕਰ ਆਪਦੇ ਭਰਾ ਨੂੰ ਲੈ ਕੇ ਆਫਿਸ 'ਚ ਪਹੁੰਚ ਜਾ ਮੈਂ ਕਿਹਾ ਭਰਾ ਨੂੰ ਲੈ ਕੇ ਫਿਰ ਤਾਂ ਸੱਚੀ ਡੈਡੀ ਆ ਗਏ ਅਤੇ ਮੈਂ ਖੁਸ਼ੀ ਨਾ ਮੈਂ ਅਗਲੀ ਕਲਾਸ 'ਚ ਗਿਆ ਇਹਨੂੰ ਨਾਲ ਲੈ ਗਿਆ ਵਿਚਾਰੇ ਨੂੰ ਅਤੇ ਅੰਦਰ ਜਦੋਂ ਗਏ ਤਾਂ ਉਹਨੇ ਸਾਡੇ ਦੋ ਤਿੰਨ ਚਪੇੜਾਂ ਮਾਰੀਆਂ ਕਮਰਾ ਹਿਲਾ ਤਾ ਕੁੱਟ ਕੁੱਟ ਖਾ ਕੇ ਆ ਗਏ ਪ੍ਰਾਈਵੇਟ ਕਮਰੇ 'ਚ ਲੈ ਗਏ ਅਤੇ ਜਦੋਂ ਕੁੱਟ ਕੁੱਟ ਖਾ ਕੇ ਆ ਗਏ ਚੁੱਪ ਰਹੋ ਹੁਣ ਨਾਲ ਲੜਾਈ ਸ਼ੁਰੂ ਹੋ ਜੇ ਜਦੋਂ ਕੁੱਟ ਜਦੋਂ ਕੁੱਟ ਕੁੱਟ ਖਾ ਕੇ ਆ ਗਏ ਜਿਸ ਕਾਰਨ ਆ ਗਿਆ ਘਰੇ ਇਹ ਤਾਂ ਘਰੇ ਭਾਂਡੇ ਭੰਨਣ ਲੱਗ ਪਿਆ ਮਤਲਬ ਗੁੱਸੇ 'ਚ ਛੋਟੇ ਹੁੰਦੇ ਸੀ ਨਾ ਕਿ ਇੱਦਾਂ ਸਾਡੀ ਸ਼ਿਕਾਇਤ ਕਾਹਤੋਂ ਲਾਈ ਇੱਦਾਂ ਸ਼ਿਕਾਇਤ ਕਾਹਤੋਂ ਲਾਈ ਅਤੇ ਡੈਡੀ ਆ ਗਏ ਘਰੇ ਡੈਡੀ ਕਹਿੰਦਾ ਮੈਂ ਤਾਂ ਕੋਈ ਸ਼ਿਕਾਇਤ ਨਹੀਂ ਲਾਈ ਮੈਂ ਇੱਦਾਂ ਕਾਹਤੋਂ ਸ਼ਿਕਾਇਤ ਲਾਉਣੀ ਨਾ ਪੁੱਤ ਮੈਂ ਤਾਂ ਨਹੀਂ ਸ਼ਿਕਾਇਤ ਲਾਈ ਡੈਡੀ ਇੱਦਾਂ ਕਹੀ ਜਾਵੇ ਅਤੇ ਮੰਮੀ ਕਹਿੰਦੀ ਨਾ ਇਹ ਤਾਂ ਘਰੇ ਹੀ ਸੀਗੇ ਇਹ ਕਦੋਂ ਗਏ ਫਿਰ ਉੱਧਰੋਂ ਜਦੋਂ ਰੌਲਾ ਰੂਲਾ ਪਿਆ ਨਾ ਅਤੇ ਉਹ ਮਾਮਾ ਇੱਧਰੋਂ ਆ ਗਿਆ ਗੁਆਂਢੀ ਸਾਡੇ ਕਹਿੰਦਾ ਹੈਂ ਛਿੱਤਰ ਤੁਹਾਨੂੰ ਪੈ ਗਏ ਸ਼ਿਕਾਇਤ ਤਾਂ ਮੈਂ ਲਾ ਕੇ ਆਇਆ ਅਤੇ ਅਸੀਂ ਕਿਹਾ ਤੂੰ ਮਾਮਾ ਸਾਡੀ ਕਾਹਤੋਂ ਸ਼ਿਕਾਇਤ ਲਾਈ ਅਤੇ ਮਾਮਾ ਕਹਿੰਦਾ ਮੈਂ ਤੁਹਾਡੀ ਥੋੜ੍ਹੀ ਲਾਈ ਮੈਂ ਤਾਂ ਆਪਦੇ ਬੱਚਿਆਂ ਦੀ ਲਾਈ ਸੀ ਲਵਪ੍ਰੀਤ ਉਹਨਾਂ ਦੀ ਮੈਂ ਕਿਹਾ ਉਹਨਾਂ ਦੇ ਭੁਲੇਖੇ ਸਾਨੂੰ ਉਹਨਾਂ ਕੁੱਟਤਾ ਤਾਂ ਇੰਨਾ ਕੁੱਟਿਆ ਅਤੇ ਇੱਦਾਂ ਸਾਨੂੰ 76 ਪੈ ਗਏ ਕਿੱਦਾਂ ਦੀ ਲੱਗੀ ਸਟੋਰੀ ਅਤੇ ਦੋਨੋਂ ਲੜ ਕੇ ਬੈਠੇ ਆ ਦੇਖੋ ਵਿਚਾਰੀ ਹੁਣ ਦੋਨੋਂ ਹੀ ਓਕੇ ਬਾਏ ਬਾਏ ਔਰ ਹਾਂ ਮੈਂ ਲਾਈਵ ਅੱਜ ਕਿਉਂ ਆਈ ਹਾਂ ਤਾਂ ਮੇਨ ਰੀਜ਼ਨ ਇਜ਼ ਦੈਟ ਬਿਹਾਈਂਡ ਦਾ ਰੀਜ਼ਨ ਇਜ਼ ਦੈਟ ਬਹੁਤ ਬੜੀ ਬਾਤ ਹੈ ਮੌਸਮ ਅੱਜ ਕਾ ਬਹੁਤ ਅੱਛਾ ਆਪ ਦੇਖ ਸਕਦੇ ਮੇਰੇ ਪਿੱਛੇ ਜੋ ਪੱਤੇ ਹੈ ਉਹ ਹਿਲ ਰਹੇ ਹੈ ਹਿਲ ਕਿਉਂ ਰਹੇ ਹੈ ਕਿਉਂਕਿ ਅੱਜ ਹਵਾ ਚੱਲ ਰਹੀ ਹੈ ਔਰ ਮੌਸਮ ਇਤਨਾ ਅੱਛਾ ਹੋ ਰਹਾ ਹੈ ਕਿ ਹਮ ਆਪਕੋ ਬਤਾ ਨਹੀਂ ਸਕਤੇ ਹੈ ਔਰ ਇੱਕ ਔਰ ਬਾਤ ਜੋ ਮੇਰੀ ਲਾਈਵ ਆਨੇ ਕਾ ਬਹੁਤ ਜ਼ਰੂਰੀ ਥੀ ਕਿਉਂਕਿ ਆਜ ਬਾਰਿਸ਼ ਵੀ ਹੋਈ ਹੈ ਤੋ ਜੈਸੇ ਕਿ ਡੱਡੂ ਖੁਸ਼ ਹੋਤੇ ਹੈ ਬਾਰਿਸ਼ ਆਨੇ ਸੇ ਗਰਮੀਓ ਮੇਂ ਵੈਸੇ ਹੀ ਖੁਸ਼ੀ ਮੁਝੇ ਵੀ ਹੋਤੀ ਹੈ ਔਰ ਮੁਝੇ ਖੁਸ਼ੀ ਕਿਸਕੇ ਸਾਥ ਸ਼ੇਅਰ ਕਰਨੀ ਹੋਤੀ ਹੈ
आप लोगों के साथ, इसीलिए मैंने ये खुशी आप लोगों के साथ शेयर किया है, क्योंकि मेरे लिए आप मेरी फैमिली हो। पहले मैंने मम्मी उन्हों के साथ शेयर की, फिर आपके साथ, बिकॉज यू आर ऑल्सो माई फैमिली, सो दैट्स वाई आई शेयर दिस थिंग विद यू गाइस, बिकॉज दिस इज़ इम्पोर्टेंट। एंड द अनदर थिंग इज़ दैट मोटर पे जो मज़ा है वो कहीं पे नहीं है, क्योंकि यहाँ पे ताज़ी ताज़ी हवा आती है और बहुत अच्छा लगती है हमका। और आप देख सकते हैं हमारे यहाँ पे जो सब्जियाँ हैं वो साड़ी की साड़ी हैं, जैसे कि आप देख सकते हैं। मैं आपको दूसरा मोड नहीं करके दिखाऊंगी क्योंकि मेरा मूड नहीं है। वैसे बता देती हूँ, करेले हैं, भिंडी है, तोरी है, मिर्चें हैं, शिमला मिर्चें हैं, सिंपल मिर्चें हैं, बताऊँ है, धनिया है, बहुत कुछ है, जो आप चाहेंगे वो कुछ है। करेले भी हैं हमारे मोटर में। सो द थिंग कि आपका दिल साफ नहीं, मन साफ होना चाहिए और दिल साफ होना चाहिए। सब्जियां तो अपने आप ही उग जाएंगी अगर आपका दिल साफ होगा। समझ रहे हो मेरी बात, मैं क्या बोलना चाहती हूँ? मतलब हम अच्छे लोग हैं बहुत ज़्यादा, कभी किसी का बुरा नहीं सोचते, इसलिए ये सब्जियां अपने आप उगी हैं। इसमें हमने कोई बीज नहीं बोया, कोई हमने मेहनत नहीं की। अगर आप अच्छे इंसान हो तो आपको कुछ भी लगाने की ज़रूरत नहीं है, क्योंकि अगर आप अच्छे हो भगवान आपकी मदद करेंगे। सो थैंक यू सो मच गाइस, अभी लाइव होने का टाइम जो है मेरा वो ख़त्म हो चुका है। हाँ गाइस, जो नहीं देख रहे अभी इस वक्त, क्योंकि हर कोई नहीं फ्री हो सकता है, सो उनके लिए मैं ये अपनी वीडियो सेव करने वाली हूँ। जब चाहे आप देख सकते हो मेरी नॉलेज वाली, जितनी भी नॉलेज फुल मेरी वीडियोस होती हैं, इसमें नॉलेज भरपूर होता है। आप लोगों को पता है आपकी ज़िंदगी कई बार बदल जाती है जब मैं ऐसी वीडियो बनाती हूँ, तो प्लीज़ गाइस देखना ज़रूर। अगर आप मेरे व्यूअर्स हैं, सच्चे दिल से मुझे सुनना पसंद करते हैं, तो डेफ़िनेटली मेरी वीडियो चेक करना। सेविंग पे है, सेविंग मोड पे है, तो आप देख सकते हैं। सो थैंक यू सो मच गाइस, अभी मेरा टाइम है डाइट खाने का। मैं बहुत ज़्यादा अपना ध्यान रखती हूँ, अपनी डाइट का, अपनी सारी चीज़ों का बहुत ध्यान रखती हूँ। तो ओके बाय गाइस, थैंक यू। आओ मेरा फेवरेट नीतू पहके काला सूट गई पढ़ के की उठ गई।